ਮੈਨੂੰ ਨਾ ਆਇਆ ਪੱਦ ਤੇ ਪੱਦ ਮਾਰ ਲਾਂ। ਚੱਲ ਤੂੰ ਮਾਰਨਾ ਸੜ ਜੇ ਦਾ ਸੜ ਜੇ। ਅੱਛਾ ਸਾਡੀ ਖੈਰ ਤੂੰ ਸਾਹ ਸੌਖਾ ਕਰ ਲੈ। ਪੱਦ ਮੈਂ ਮਾਰਨਾ ਪੱਦ। ਅੱਛਾ ਐਨਕ ਪਾ ਕੇ ਪੱਦਲ ਮਾਰ ਲਵਾਂ ਮੈਂ ਨਾ ਇੰਨੀ ਕੁ ਸਮੈਲ ਆਏ ਇੱਥੇ ਮੈਂ ਪੱਦ ਮਾਰਾਂ। ਅੱਛਾ ਤੇ ਮਤਲਬ 2-4 ਕਿਲੋਮੀਟਰ ਤੱਕ ਉਹਦੀ ਪਹੁੰਚ ਜਾਏ ਹੈ। ਫਿਰ ਕੋਈ ਹੈਵੀ ਸਟੈਂਡਰਡ ਦੀ ਸ਼ੈਕ ਖਾਓ ਜਿਹਦੀ ਬਹੁਤ ਸਮੈਲ ਆਏ। ਕਿਹੜੀ ਮਤਲਬ ਤੁਸੀਂ ਦੱਸੋ। ਗੱਲ ਸੁਣੋ ਮੇਰੀ ਗੱਲ ਸੁਣੋ ਧਿਆਨ ਨਾਲ। ਸਾਈਡ ਦੇ ਤੂੰ ਮੈਨੂੰ ਆਇਆ ਪੱਦ ਹੈ ਤੇ ਉਹ ਨਾ ਮੈਂ ਪੱਦ ਮਾਰਨਾ ਆਪਣਾ ਚਿਹਰਾ ਵੇਖ ਤੇ ਗੱਲਾਂ ਤੋਂ ਕਿਹੜੀਆਂ ਕਰਨਾ। अस्सलामुअलैकुम वेलकम बैक टू ब्रांड न्यू व्लॉग। जनाब आज का व्लॉग बहुत ही जज्ब वाला होने वाला है क्योंकि आज का व्लॉग जनाब पद वाला व्लॉग है। ठीक है मतलब ये है कि हमने पद व्लॉग करना है, पद प्रैंक करना है। ठीक है तो चलते हैं बिना टाइम वेस्ट किए, कोई फालतू बात कोई नहीं करनी। ठीक है चलो चलते हैं बिना टाइम वेस्ट किए। हाफदी हमारे साथ है, हाफदी हमारा जनाब क्या होगा कैमरामैन होगा, ये हमारे साथ होगा, पूरा हमारे साथ होगा जी। तो अभी चलते हैं बिना टाइम वेस्ट किए, कोई फालतू चक्कर नहीं। ठीक है चलते हैं, 1 सेकंड में चलते हैं। सलाम अलैकुम। कैसे हैं? ठीक है कैसे सुनाओ गाड़ी कादा को कन्या कन्या दे कादा मोटे नहीं हुए पहला लो ही सेकंड हुए आदमी लगता चली कन्ने ने तो रखा जकड़ा क्यों नहीं रखा सुबह क्यों रखो यार बनाओ हूँ की है यार हूँ रखो नहीं यार लेट क्यों है और रो कट दो पे तो फिर रो कट के हुई लाओ खा लेट हो गया काम। अच्छा अच्छा कहो यार ले लो जट साहब जट हो ना तुम हुई लाओ। अच्छा क्यों ਮੈਨੂੰ ਨਾ ਆਇਆ ਪੱਦ ਤੇ ਪੱਦ ਮਾਰ ਲਾਂ। ਜੇ ਤੈਨੂੰ ਆ ਹੀ ਗਿਆ ਤਾਂ ਮੁੜਨਾ ਤਾਂ ਹੈ ਨਹੀਂ, ਨਾ ਤਾਂ ਕੋਈ ਢੱਕੇ ਹੀ ਰਹਿਣਾ ਹੈ। ਨਹੀਂ ਮੈਂ ਨਾ ਵੀ ਇੱਥੇ ਮਾਰ ਲਾਂ ਕਿ ਨਾ ਤੈਨੂੰ ਆਇਆ ਤੇ ਤੂੰ ਮਾਰਨਾ ਮਾਰ ਲੈ ਯਾਰ। ਚਾਚਾ ਮਾਰ ਲਾਂ ਪੱਦ ਚਾਚਾ ਸਹੀ ਗੱਲ ਦੱਸ ਮਾਰ ਲਾਂ ਪੱਦ ਮਾਰ ਲੈ ਯਾਰ। ਨਹੀਂ ਤੁਹਾਂ ਦਾਤਰੀ ਬੜੀ ਉਹ ਨਾ ਹੋਏ ਮੇਰੇ ਸਿਰ 'ਚ ਦਾਤਰੀ ਮਾਰ ਕੱਢੋ ਹੈ ਚਾਚਾ। ਨਹੀਂ ਆ ਵਾਹ ਲੈ ਲਈ ਯਾਰ ਮਾਰੀ ਨਾ ਯਾਰ ਪੱਦ ਮਾਰ ਤੇਰੀ ਮਿਹਰਬਾਨੀ। ਤੇ ਉਹ ਮੈਨੂੰ ਅਸਲ ਉੱਥੇ ਹੀ ਆ ਗਿਆ ਸੀ ਪੱਦ ਤੇ ਮੈਂ ਨਾ ਚਲੋ ਜਾ ਕੇ ਦੇ ਨਾਲੇ ਗੰਨਾ ਰੋਹ ਪੀਨੇ ਨਾਲ ਗੋੜ ਖਾਣੇ ਨਾਲ ਪੱਦ ਮਾਰਨੇ ਕੰਮ ਸਾਰੇ ਇਕੱਠੇ ਹੋ ਜਾਣ। ਆਹੋ ਕਰਨਾ ਤੇ ਚਾਚਾ ਮਾਰਾਂ ਤੇ ਇਹ ਹੀ ਨਾ ਸੜ ਜੇ ਇੱਥੇ ਇਹ ਹੀ ਨਾ ਸੜ ਜੇ। ਚੱਲ ਤੂੰ ਮਾਰਨਾ ਸੜ ਜੇ ਦਾ ਸੜ ਜੇ। ਅੱਛਾ ਸਾਡੀ ਖੈਰ ਤੂੰ ਸਾਹ ਸੌਖਾ ਕਰ ਲੈ। ਚਲੋ ਕੋਈ ਗੱਲ ਨਹੀਂ ਤੇ ਮੈਂ ਫਿਰ ਆਉਣਾ ਭਾਈ। अस्सलाम वालेकुम आइयो हाँ जरा थोड़ा जिहा निज़ाम सेट करिए आइयो। गुस्सा तो ना करोगे कोई चीज़ कोई वेख लीए कोई चज की चीज़ आ की जे केड़ा पजामे आ तो मैनू लगता है जिमें आ वेखो ਇਹਦੀਆਂ ਜ਼ਿੱਪਾਂ ਹੀ ਪਤਾ ਨਹੀਂ ਕਿੱਥੇ ਖਿੱਚਦੀਆਂ ਨੇ। ਆ ਵੇਖੋ ਆ ਥੱਲੇ ਵੀ ਆ ਜੀ। ਅੱਛਾ ਤੇ ਆਪਣਾ ਕੀ ਰੱਖਿਆ ਅਜੇ ਹੈ ਤੇ ਆਪਣਾ ਕੋਈ ਨਿਜ਼ਾਮ ਕੋਈ। ਅੱਛਾ ਐਨਕਾਂ ਹੈ ਕਿੰਨੇ ਦੀ ਜੇ ਹੈ 200 ਦੀ ਯਾਰ। ਚਾਚਾ ਕਿੱਥੋਂ ਦੇ ਹੋ ਸ਼ਹਿਰ ਯਾਰ। ਚਾਚਾ ਐਨਕ 200 ਦੀ ਲਾਹੜੀ ਹੈ। ਅੱਛਾ ਐਨਕ ਪਾ ਕੇ ਪੱਦਲ ਮਾਰ ਲਵਾਂ ਮੈਂ ਇਹ ਵਾਲੀ ਐਨਕ ਪਾ ਕੇ ਸੋਹਣਾ ਲੱਗਣਾ ਕਿ ਨਹੀਂ ਮੇਰੇ ਵੱਲ ਵੇਖੋ ਸੋਹਣਾ ਲੱਗਣਾ ਚੱਸ ਹੁੰਦੀ ਕਿ ਨਹੀਂ। ਆ ਤੇਰੀ ਖੈਰੀ ਚਾਚਾ ਪੱਦ ਮਾਰਨ ਦਾ ਹੁਣ ਸਵਾਦ ਆਏਗਾ ਹਨਾ ਹੈ। ਤੇ ਅੱਛਾ ਇਹ 200 ਦੀ ਦੇਣੀ ਜੇ ਯਾਰ ਕੋ ਜਿਹੜੇ 20 ਲੈਣੇ ਨੇ 20 ਰੁਪਏ ਨਹੀਂ। ਅੱਛਾ ਤੇ ਕੋਈ
ਸੋਹਣੀ ਚੀਜ਼ ਵੀ ਲਾਈ ਹੈ, ਸੋਹਣੀ ਨਹੀਂ ਲਾਈ। ਅੱਛਾ ਆ ਸੋਹਣੀਆਂ ਨਹੀਂ, ਆ ਕਿੰਨੇ ਦੀ ਜੇ? ਕਿੰਨੇ ਦੀ ਜੇ? 200 ਦੀ ਹੈ ਵੀ, ਐਨਕ ਵੀ 200 ਦੀ, ਹੈ ਵੀ 200 ਦੀ। ਮਤਲਬ ਤੁਹਾਡਾ ਪਲਾਨ ਹੈ ਵੇ ਕਿ ਬੰਦਾ 1000 ਰੁਪਏ ਚ ਪੂਰਾ ਬਣ ਫੱਬ ਕੇ ਪੱਦ ਮਾਰੇ, ਹਨਾ ਕਿ ਨਹੀਂ? ਓਏ ਹੋਏ ਹੋਏ, ਚਲੋ ਪੱਦ ਮਾਰਨੇ ਆ ਚਾਚਾ। ਇਹ ਕਿੱਥੋਂ ਲਈ ਮੈਂ ਭਲਾ? ਤੇ 12 ਪੱਦ ਹੈ, ਮਾਰ ਲਾ, ਵੇਖ ਲਿਓ ਚਾਚਾ। ਮੈਂ ਜਿਹੜਾ ਪੱਦ, ਮੈਂ ਜਦੋਂ ਪੱਦ ਮਾਰਨਾ ਨਾ ਤੇ ਆਲੇ ਦੁਆਲੀਆਂ ਸਾਰੀਆਂ ਚੀਜ਼ਾਂ ਉੱਡ ਜਾਂਦੀਆਂ। ਉੱਡ ਜਾਂਦੀਆਂ? ਆਹ ਸੜਦੀ ਕੋਈ ਸ਼ਾਇਦ ਸੜ ਜਾਂਦੀ, ਮਤਲਬ ਉੱਡ ਜਾਂਦੀਆਂ ਨੇ, ਸੜ ਜਾਂਦੀਆਂ, ਇੱਕੋ ਹੀ ਸਮਝੋ ਕਿ ਨਹੀਂ ਚਾਚਾ? ਵਾਲਾ ਉਧਰ ਕਾਈ ਚ ਹੋ ਕੇ ਸਾਨੂੰ ਪਤਾ ਲੱਗੇ। ਨਹੀਂ ਕਾਈ ਚ ਨਹੀਂ, ਇੱਥੇ ਮਾਰ, ਮੇਰਾ ਦਿਲ ਇੱਥੇ ਕਰਦਾ ਪਿਆ, ਮਾਰਦਾ। ਇਹਦੇ ਦੁਕਾਨ ਸਾਲਣੀਆਂ ਯਾਰ, ਉਧਰ ਕਾਈ ਸਾਨੂੰ ਪਤਾ ਨਹੀਂ ਲੱਗੇ, ਤੂੰ ਮਾਰ ਨਹੀਂ ਕਰ ਲੈ ਚਾਚਾ। ਸਿਗਰਟ ਨਾ ਪੀਆ ਕਰੋ, ਸਿਹਤ ਵਾਸਤੇ ਨਹੀਂ ਸਹੀ ਹੁੰਦੇ, ਪੱਦ ਨਹੀਂ ਆਉਂਦੇ ਸਹੀ। ਮਾਰੋ ਮਾਰੋ, ਸਿਗਰਟ ਪੀਵੋਗੇ ਤੇ ਪੱਦ ਕਿਸ ਤਰ੍ਹਾਂ ਆਉਣਗੇ? ਮਾਰੋ ਮਾਰੋ, ਪੱਦ ਆਂਦੇ ਨੇ ਸਿਹਤ ਵਾਸਤੇ ਸਹੀ ਹੁੰਦਾ ਹੈ। ਤੇਰਾ ਸਾਹ ਸੌਖਾ ਹੋਣਾ ਚਾਹੀਦਾ। ਹੁਣ ਮਾਰਨਾ ਪੱਦ ਤੇ ਗੁੱਸਾ ਤੇ ਨਹੀਂ ਕੀਤਾ? ਬਸ ਠੀਕ, ਗੁੱਡ ਹੋ ਗਿਆ ਚਾਚਾ। ਇਹ ਦੱਸੋ ਗੋਏ ਕਿੱਥੋਂ ਲੈ ਕੇ ਆਏ ਹੋ? ਸਬਜ਼ਪੁਰੋਂ। ਹਾਂਜੀ। ਤੇ ਲੈ ਕੇ ਕਿੱਥੇ ਜਾਣੇ ਜੀ? ਆ ਇੱਥੇ ਪਸ਼ੂ ਤੇ ਕਿੰਨੇ ਦੇ, ਇਹ ਕਿੰਨੇ ਦੀ ਇੱਕ ਪਾਥੀ? ਇਹ ਵੀਰੇ ਰੁਪਏ ਦੀਆਂ ਉਹਨੇ 2 ਦਿੱਤੀਆਂ। ਪਈਏ ਨਹੀਂ 2? ਹਾਂਜੀ ਯਾਰ ਇਹ ਤਾਂ ਕੰਮ ਸਹੀ ਹੈ। ਹੈਂ? ਅੱਛਾ ਯਾਰ ਮੈਨੂੰ ਪੱਦ ਆਇਆ ਹੈ, ਪੱਦ। ਕੋਈ ਗੱਲ ਨਹੀਂ, ਮਾਰੋ ਹੈਂ? ਘਰ ਪੱਦ ਮਾਰ ਲਾ ਮਾਰੋ ਜੀ। ਪੱਦ, ਮੈਂ ਮਾਰਨਾ ਪੱਦ। ਕੋਈ ਗੱਲ ਨਹੀਂ, ਮਾਰੋ ਜਨਾਬ, ਮਾਰ ਲਾ। ਤੇ ਜੇ ਗੋਏ ਸੜ ਗਏ ਤੇ ਫਿਰ? ਕੋਈ ਗੱਲ ਨਹੀਂ, ਸਰਲ ਦਿਓ, ਹੈਂ? ਸਰਲ ਵਾਲੀ ਸ਼ਾਹ ਸਾਰੀ ਜਾਂਦੀ। ਤੁਹਾਂ ਵੀ ਵੈਸੇ ਤੇ ਮਾਰਿਆ ਪੱਦ? ਜਦੋਂ ਆਇਆ ਹੋਏ ਕਿ ਡੱਕ ਤੇ ਨਹੀਂ ਲੈਣਾ। ਨਹੀਂ ਤੁਹਾਂ ਵੀ ਮਾਰਿਆ ਕਦੇ? ਹਾਂਜੀ। ਕਦੋਂ ਆਖਰੀ ਵਾਰ ਕਦੋਂ ਮਾਰਿਆ? ਜਦੋਂ ਕਿਤੇ ਆਇਆ ਹੋਣਾ ਵੀਰੇ ਉਹਦੇ ਨਹੀਂ ਬਾਅਦ। ਨਹੀਂ ਹਾਂਜੀ। ਤੁਹਾਡੇ ਪੱਦ ਨਾਲ ਕਦੇ ਕਿਸੇ ਨੂੰ ਨੁਕਸਾਨ ਹੋਇਆ ਕੋਈ? ਨਹੀਂ ਉਹ ਹੁੰਦੀ ਹੈ। ਹੋ ਗਿਆ। ਨਹੀਂ ਕਿਹੜੀ ਸ਼ੈ ਖਾ ਕੇ ਜਿਹਦੀ ਬਹੁਤੀ ਬੋ ਆਏ, ਕਿਹੜੀ ਸ਼ੈ ਖਾਣੀ ਚਾਹੀਦੀ ਹੈ? ਮੈਂ ਚਾਹੁੰਦਾ ਮੇਰੇ ਪੱਦ ਦੀ ਬਹੁਤ ਚੰਗੀ ਆਏ। ਫਿਰ ਮੂਲੀਆਂ ਖਾਓ। ਕੀ? ਮੂਲੀਆਂ ਖਾਵਾਂ? ਹਾਂਜੀ। ਯਾਰ ਮੂਲੀਆਂ ਮੈਂ ਬੜੀਆਂ ਸਾਰੀਆਂ ਖਾਧੀਆਂ। ਸਹੀ, ਫਿਰ ਵੀ ਨਹੀਂ ਸਮੈਲ ਆਉਂਦੀ। ਨਹੀਂ ਆਉਂਦੀ ਹੈ, ਮਤਲਬ ਮੈਂ ਨਾ ਇੰਨੀ ਕੁ ਸਮੈਲ ਆਏ ਇੱਥੇ ਮੈਂ ਪੱਦ ਮਾਰਾਂ ਅੱਛਾ। ਤੇ ਮਤਲਬ 2-4 ਕਿਲੋਮੀਟਰ ਤੱਕ ਉਹਦੀ ਬੋਝ ਜਾਏ। ਹੈ ਫਿਰ ਕੋਈ ਹੈਵੀ ਸਟੈਂਡਰਡ ਦੀ ਸ਼ਾਹ ਖਾਓ ਜਿਹਦੀ ਬਹੁਤ ਸਮੈਲ ਆਏ। ਕਿਹੜੀ? ਮਤਲਬ ਤੁਸੀਂ ਦੱਸੋ। ਸੁਣੋ ਮੇਰੀ ਗੱਲ ਸੁਣੋ ਧਿਆਨ ਨਾਲ। ਸਾਈਡ ਦੇ ਤੂੰ ਆ ਕੇ ਮੈਨੂੰ ਆਇਆ ਪੱਦ ਹੈ, ਤੇ ਉਹ ਨਾ ਮੈਂ ਪੱਦ ਮਾਰਨਾ। ਆਪਣਾ ਚਿਹਰਾ ਵੇਖ ਤੇ ਗੱਲਾਂ ਤੋਂ ਕਿਹੜੀਆਂ ਕਰਨਾ।